ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਐਨ ਵਿੱਚ ਇਹਨਾਂ ਦਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕਾਲੇ ਚਨੇ ਦੀ ਸਬਜ਼ੀ, ਜੋ ਬਿਲਕੁਲ ਆਸਾਨ ਤਰੀਕੇ ਨਾਲ ਬਣ ਕੇ ਤਿਆਰ ਹੁੰਦੀ ਹੈ ਅਤੇ ਘਰ ਦੇ ਹੀ ਮਸਾਲਿਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਅਗਰ ਤੁਹਾਨੂੰ ਇਹ ਰੈਸਪੀ ਵਧੀਆ ਆਉਂਦੀ ਹੋਵੇ ਤਾਂ ਮੇਰੇ ਚੈਨਲ ਸਬਸਕ੍ਰਾਈਬ ਕਰੋ। ਅਤੇ ਚਲੋ ਆਪਾਂ ਕਾਲੇ ਚਨੇ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਕ ਕੌਲੀ ਮੈਂ ਚਨਿਆਂ ਦੀ ਬਲੈਕ ਚਨੇ ਲਏ ਹੋਏ ਆ ਅਤੇ ਇਹਨਾਂ ਨੂੰ ਆਪਾਂ ਰਾਤ ਭਰ ਭਿਉਂ ਲਿਆ ਸੀ ਅਤੇ ਹੁਣ ਇਹਨਾਂ ਨੂੰ ਆਪਾਂ ਉਬਾਲਾਂਗੇ। ਸਭ ਤੋਂ ਪਹਿਲਾਂ ਆਪਾਂ ਇੱਕ ਕੁੱਕਰ ਚੜਾਵਾਂਗੇ ਅਤੇ 2 ਗਲਾਸ ਆਪਾਂ ਪਾਣੀ ਦੇ ਪਾਵਾਂਗੇ। ਪਾਣੀ ਨੂੰ ਹੁਣ ਆਪਾਂ ਗਰਮ ਹੋਣ ਦਿੰਦੇ ਹਾਂ। ਉਹ ਤੋਂ ਬਾਅਦ ਆਪਾਂ ਕਾਲੇ ਛੋਲੇ ਪਾਵਾਂਗੇ। ਪਾਣੀ ਆਪਣਾ ਗਰਮ ਹੁੰਦਾ ਪਿਆ, ਨਾਲ ਹੀ ਆਪਾਂ 1 ਚਮਚ ਆਪਾਂ ਨਮਕ ਪਾਵਾਂਗੇ ਔਰ ਕਾਲੇ ਛੋਲੇ ਨੂੰ ਚੰਗੀ ਤਰ੍ਹਾਂ ਆਪਾਂ ਧੋ ਕੇ ਅਤੇ ਆਪਾਂ ਹੁਣ ਕੁੱਕਰ ਦੇ ਵਿੱਚ ਪਾਵਾਂਗੇ, ਜਿਹਨਾਂ ਨੂੰ ਮੈਂ ਪਹਿਲਾਂ ਹੀ ਸਾਫ ਕਰ ਲਿਆ ਸੀ। ਕੁੱਕਰ ਦਾ ਢੱਕਣ ਆਪਾਂ ਬੰਦ ਕਰ ਦੇਵਾਂਗੇ। 4-5 ਸੀਟੀ ਆਪਾਂ ਚਨੇ ਨੂੰ ਦਵਾਵਾਂਗੇ। ਨਾਲ ਹੀ ਆਪਾਂ 3 ਪਿਆਜ਼, 2 ਟਮਾਟਰ ਅਤੇ 2 ਹਰੀਆਂ ਮਿਰਚਾਂ ਲਈਆਂ ਹੋਈਆਂ ਆ, ਇਹਨਾਂ ਨੂੰ ਆਪਾਂ ਮਿਕਸੀ ਜਾਰ ਵਿੱਚ ਗ੍ਰਾਇੰਡ ਕਰਾਂਗੇ ਅਤੇ ਇਹਨਾਂ ਨੂੰ ਆਪਾਂ ਪਹਿਲਾਂ ਛਿੱਲ ਲੈਂਦੇ ਹਾਂ। ਨਾਲ ਹੀ ਥੋੜ੍ਹੇ ਜਿਹੇ ਆਪਾਂ ਲਸਣ ਦੀਆਂ ਕਲੀਆਂ ਪਾਵਾਂਗੇ। ਪਿਆਜ਼ਾਂ ਨੂੰ ਆਪਾਂ ਕੱਟ ਧੋ ਲਿਆ ਆ ਅਤੇ ਹੁਣ ਆਪਾਂ ਮਿਕਸੀ ਜਾਲ ਦੇ ਵਿੱਚ ਟਮਾਟਰ ਛੋਟੇ ਛੋਟੇ ਪੀਸ ਕੱਟ ਕੇ ਵਿੱਚ ਪਾਵਾਂਗੇ। ਹਰੀਆਂ ਮਿਰਚਾਂ ਨੂੰ ਵੀ ਆਪਾਂ ਛੋਟੇ ਛੋਟੇ ਪੀਸਾਂ 'ਚ ਕੱਟ ਕੇ ਇੱਕ ਛੋਟਾ ਪੀਸ ਆਪਾਂ ਅਦਰਕ ਦਾ ਵੀ ਵਿੱਚ ਪਾਵਾਂਗੇ। ਆਪਣਾ ਮਸਾਲਾ ਬਣ ਕੇ ਤਿਆਰ ਹੋ ਗਿਆ ਅਤੇ ਆਪਾਂ ਹੁਣ ਤੜਕਾ ਲਗਾਵਾਂਗੇ। ਆਪਣੇ ਸੀ ਬਿਲਕੁਲ ਵੀ ਆ ਗਈਆਂ ਅਤੇ ਦੇਖਦੇ ਆਪਣੇ ਕਾਲੇ ਛੋਲੇ ਗਲੇ ਕਿ ਨਹੀਂ ਗਲੇ। ਆਹ ਦੇਖੋ ਆਪਣੇ ਕਾਲੇ ਛੋਲੇ ਪੂਰੀ ਤਰ੍ਹਾਂ ਗਲ ਗਏ ਆ। ਹੁਣ ਇੱਕ ਪੈਨ ਲਿਆ ਹੋਇਆ ਅਤੇ ਪੈਨ ਦੇ ਵਿੱਚ ਆਪਾਂ ਆਇਲ ਪਾਉਂਦੇ ਹਾਂ, 1/2 ਗਰਸ਼ੀ ਤੋਂ ਥੋੜ੍ਹਾ ਘੱਟ ਆਇਲ ਲਿਆ ਹੋਇਆ ਮੈਂ। ਆਇਲ ਨੂੰ ਆਪਾਂ ਹੁਣ ਗਰਮ ਹੋਣ ਦਿੰਦੇ ਹਾਂ। ਕਾਲੇ ਚਨੇ ਆਪਣੇ ਸਰੀਰ ਲਈ ਬਹੁਤ ਹੀ ਹੈਲਦੀ ਹੁੰਦੇ ਆ ਅਤੇ ਬਹੁਤ ਹੀ ਬੈਨੀਫਿਸ਼ਲ ਵੀ ਹੁੰਦੇ ਆ ਅਤੇ ਬਹੁਤ ਪ੍ਰੋਟੀਨ ਵੀ ਕਾਲੇ ਚਨਿਆਂ ਦੇ ਵਿੱਚ ਪਾਇਆ ਜਾਂਦਾ, ਬਹੁਤ ਚੰਗੀ ਹੁੰਦਾ। ਇਹਦੇ ਜਿਹੜੇ ਕਹਿੰਦੇ ਹੁੰਦੇ ਆ ਕਾਲੇ ਚਨਿਆਂ ਦੀ ਤਰੀ ਆ ਪੀਣ ਨਾਲ, ਉਹਦੇ ਨਾਲ ਖੂਨ ਦੀ ਕਮੀ ਵੀ ਪੂਰੀ ਹੁੰਦੀ ਆ। ਇਸ ਲਈ ਕਾਲੇ ਚਨੇ ਆਪਣੇ ਸਰੀਰ ਲਈ ਬਹੁਤ ਹੀ ਲਾਭਦਾਇਕ ਹੁੰਦੇ ਆ। ਅਤੇ ਹੁਣ ਆਪਾਂ ਵਿੱਚ ਥੋੜ੍ਹਾ ਜਿਹਾ ਆਇਲ ਦੇ ਵਿੱਚ ਜੀਰਾ ਪਾਵਾਂਗੇ। ਆਇਲ ਆਪਣਾ ਗਰਮ ਹੋ ਚੁੱਕਿਆ ਅਤੇ ਨਾਲ ਹੀ ਆਪਣਾ ਜਿਹੜਾ ਮਸਾਲਾ ਗ੍ਰਾਇੰਡ ਕੀਤਾ ਸੀ ਉਹ ਵਿੱਚ ਪਾਵਾਂਗੇ। ਆਪਾਂ
ਆਪਾਂ ਮਸਾਲੇ ਨੂੰ ਭੁੰਨਾਂਗੇ। ਜਿਹੜਾ ਪਿਆਜ਼ਾਂ ਦਾ ਟਮਾਟਰ ਦਾ ਕੱਚਾ ਪਾਣਾ ਦੂਰ ਹੋ ਜਾਏ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਮਸਾਲਾ ਆਪਣਾ ਭੁੰਨ ਚੁੱਕਿਆ, ਥੋੜ੍ਹਾ ਜਿਹਾ ਪਿਆਜ਼ ਲਾਲ ਹੋ ਗਿਆ, ਹੁਣ ਆਪਾਂ ਮਸਾਲੇ ਪਾਵਾਂਗੇ। ਪੀਸਿਆ ਹੋਇਆ ਮਸਾਲਾ ਅੱਧਾ ਚਮਚ, ਹਲਦੀ ਇੱਕ ਚਮਚ ਤੋਂ ਥੋੜ੍ਹੀ ਜਿਹੀ ਘੱਟ, ਹਰੀਆਂ ਮਿਰਚਾਂ ਆਪਾਂ ਪਾਈਆਂ ਹੋਈਆਂ ਪਹਿਲਾਂ, ਇਸ ਕਰਕੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ, ਔਰ ਨਾਲ ਹੀ ਆਪਾਂ ਸੁੱਕੀ ਹੋਈ ਮੇਥੀ ਪਾਵਾਂਗੇ। ਥੋੜ੍ਹਾ ਜਿਹਾ ਇਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਨਾਲ ਹੀ ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ, ਇਹਦੇ ਨਾਲ ਕਲਰ ਵੀ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਹਲਕੇ ਹਲਕੇ ਆਪਾਂ ਮਸਾਲੇ ਨੂੰ ਹਿਲਾਵਾਂਗੇ, ਮਸਾਲੇ ਨੂੰ ਪੂਰੀ ਤਰ੍ਹਾਂ ਆਪਾਂ ਭੁੰਨਣ ਦੇਵਾਂਗੇ। ਨਮਕ ਆਪਾਂ ਨਹੀਂ ਪਾਇਆ ਹੈਗਾ, ਨਮਕ ਆਪਾਂ ਟੇਸਟ ਦੇ ਅਕੋਰਡਿੰਗ ਪਾਵਾਂਗੇ, ਜਿੰਨਾ ਕੁ ਆਪਾਂ ਨੂੰ ਜ਼ਰੂਰਤ ਹੋਊਗੀ। ਆਪਾਂ ਪਹਿਲਾਂ ਹੀ ਨਮਕ ਪਾਇਆ ਹੋਇਆ ਸਬਜ਼ੀ 'ਚ, ਅਤੇ ਮਸਾਲੇ ਤੋਂ ਬਾਅਦ ਆਪਾਂ ਟੇਸਟ ਕਰਾਂਗੇ, ਜੇ ਨਮਕ ਦੀ ਜ਼ਰੂਰਤ ਹੋਈ ਤਾਂ ਫਿਰ ਆਪਾਂ ਨਮਕ ਪਾਵਾਂਗੇ। ਦੇਖੋ ਮਸਾਲੇ ਦਾ ਕਲਰ ਕਿੰਨਾ ਸੋਹਣਾ ਹੋਇਆ ਆਪਾਂ। ਮਸਾਲਾ ਬਹੁਤ ਭੁੱਜਦਾ ਪਿਆ, ਹੁਣ ਆਪਾਂ ਥੋੜ੍ਹਾ ਜਿਹਾ ਕਾਲੇ ਚਨਿਆਂ ਦਾ ਜਿਹੜਾ ਪਾਣੀ ਹੈ ਉਹ ਵਿੱਚ ਪਾਵਾਂਗੇ। ਵੈਸੇ ਵੀ ਕਾਲੇ ਚਨਿਆਂ ਦਾ ਪਾਣੀ ਜਿਹੜਾ ਹੁੰਦਾ ਆ, ਉਬਲੇ ਹੋਏ ਕਾਲੇ ਚਨਿਆਂ ਦਾ ਪਾਣੀ ਹੁੰਦਾ ਆ, ਉਹ ਪੀਣਾ ਸਰੀਰ 'ਚ ਬਹੁਤ ਸਾਰੀ ਵਧੀਆ ਤਾਕਤ ਮਿਲਦੀ ਆ, ਬੱਚਿਆਂ ਜ਼ਰੂਰ ਪਿਆਉਣਾ ਚਾਹੀਦਾ ਪਾਣੀ। ਆਪਣਾ ਮਸਾਲਾ ਪੂਰੀ ਦਾ ਭੁੱਜ ਚੁੱਕਿਆ, ਥੋੜ੍ਹਾ ਜਿਹਾ ਹੋਰ ਥੋੜ੍ਹੇ ਜਿਹੇ ਕਾਲੇ ਚਨੇ ਲਏ ਹੋਏ ਆ, ਮੈਂ ਇਹਨੂੰ ਵੀ ਗ੍ਰੈਂਡ ਕਰ। ਆਪਣਾ ਓਇਲ ਦੇਖੋ ਸਾਰਾ ਬਾਹਰ ਆ ਗਿਆ, ਮਸਾਲਾ ਆਪਣਾ ਪੂਰੀ ਤਰ੍ਹਾਂ ਭੁੱਜ ਚੁੱਕਿਆ ਹੈ, ਮਸਾਲਾ ਆਪਣਾ ਭੁੱਜ ਚੁੱਕਿਆ ਹੈ। ਹੁਣ ਆਪਾਂ ਕੁੱਕਰ ਦੇ ਵਿੱਚ ਮਸਾਲਾ ਪਾਵਾਂਗੇ। ਆਪਾਂ ਜਿਹੜਾ ਗ੍ਰੈਂਡ ਕੀਤੇ ਹੋਏ ਥੋੜ੍ਹੇ ਜਿਹੇ ਚਨੇ ਉਹ ਵੀ ਵਿੱਚ ਪਾ ਲਾਂਗੇ, ਇਹਦੇ ਨਾਲ ਤਾਂ ਤਰੀ ਬਹੁਤ ਹੀ ਸੰਘਣੀ ਹੋ ਜਾਂਦੀ ਹੈ ਅਤੇ ਟੇਸਟ ਵੀ ਵੱਧ ਜਾਂਦਾ ਇਸ ਦੇ ਨਾਲ।
ਫਰਾਈ ਪੈਨ 'ਚ ਥੋੜ੍ਹਾ ਜਿਹਾ ਮਸਾਲਾ ਲੈ ਕੇ ਅਸੀਂ ਉਹਨੂੰ ਪਾਣੀ ਪਾ ਕੇ ਗਰਮ ਕਰਕੇ ਅਤੇ ਵੀ ਵਿੱਚ ਆਪਾਂ ਪਾ ਲਵਾਂਗੇ ਸਬਜ਼ੀ ਦੇ ਵਿੱਚ, ਅਤੇ ਸਬਜ਼ੀ ਨੂੰ ਆਪਾਂ ਇੱਕ ਸੀਟੀ ਅਤੇ ਜਾਂ ਥੋੜ੍ਹਾ ਜਿਹਾ ਵੈਸੇ 5 ਕੁ ਮਿੰਟ ਇਸੇ ਤਰ੍ਹਾਂ ਹੀ ਰਹਿਣ ਦਿਓ ਗਟਕਾ ਆਉਣ ਦਿਓ। ਹੁਣ ਆਪਾਂ ਨਮਕ ਚੈੱਕ ਕਰ ਲੈਂਦੇ ਹਾਂ, ਨਮਕ ਵੀ ਬਹੁਤ ਵਧੀਆ, ਸਾਰੇ ਮਸਾਲੇ ਵੀ ਠੀਕ ਆ, ਬਹੁਤ ਵਧੀਆ ਸਵਾਦ ਬਣੀ ਸਬਜ਼ੀ ਛੋਲਿਆਂ ਦੀ ਦਾਲ ਦੀ। ਆਪਣੇ ਕਾਲੇ ਛੋਲੇ ਬਣ ਕੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਆ। ਜਿੰਨ ਚਿਰ ਮੇਰੀ ਵੀਡੀਓ ਵੇਖਦੇ ਪਏ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਵੀ ਔਨ ਕਰੋ, ਜਿਹੜੀ ਆਉਣ ਵਾਲੀ ਵੀਡੀਓ ਉਹ ਤੁਹਾਡੇ ਤੱਕ ਪਹੁੰਚ ਸਕੇ। ਲਾਈਕ ਔਰ ਸ਼ੇਅਰ ਜ਼ਰੂਰ ਕਰੋ। ਮੈਂ ਇੱਕ ਵਿਸਲ ਮਰਵਾ ਲੈਂਦੀ ਹਾਂ ਜੋ ਕਿ ਛੋਲਿਆਂ ਦੇ ਵਿੱਚ ਆਪਣਾ ਸਾਰਾ ਮਸਾਲਾ ਰਚ ਜਾਵੇ, ਅਤੇ ਮੈਂ ਇਹਦੇ ਵਿੱਚ ਕੋਈ ਵੀ ਬਾਹਰ ਦਾ ਮਸਾਲਾ ਨਹੀਂ ਪਾਇਆ ਹੈਗਾ, ਜੋ ਸਿੰਪਲ ਘਰ ਦੇ ਮਸਾਲਿਆਂ ਤੋਂ ਸਬਜ਼ੀ ਤਿਆਰ ਕੀਤੀ ਹੈ ਅਤੇ ਬਹੁਤ ਹੀ ਵਧੀਆ ਟੇਸਟ ਆਉਂਦਾ ਪਿਆ ਸਬਜ਼ੀ ਦਾ। ਤੁਸੀਂ ਵੀ ਇੱਕ ਵਾਰੀ ਜ਼ਰੂਰ ਘਰ ਬਣਾਇਓ ਇਸੇ ਤਰੀਕੇ ਦੇ ਨਾਲ। ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ, ਕਾਲੇ ਛੋਲਿਆਂ ਦੀ ਵੇਖੋ ਕਿੰਨੀ ਸੋਹਣੀ ਦਾਲ ਵੀ ਬਹੁਤ ਵਧੀਆ ਬਣੀ ਹੋਈ ਆ, ਖਾਣ 'ਚ ਵੀ ਬਹੁਤ ਕਰਾਰੀ ਆ। ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।